ਪੰਪ ਤੇ ਜਿਹੜੀ ਮਾਰੀ ਗਈ ਟੋਰਾਂਟੋ ਚ 21 ਸਾਲ ਦੀ ਪਵਨਪ੍ਰੀਤ ਕੌਰ, ਉਸਦੀ ਸਟੋਰੀ ਸੁਣੋ ਹੋਇਆ ਕੀ ਆ। ਤੇ ਮੈਂ ਫੋਟੋਆਂ ਤੁਸੀਂ ਕਈ ਚੈਨਲਾਂ ਤੇ ਜੇ ਦੇਖਣੀਆਂ ਦੇਖ ਸਕਦੇ ਆ, ਪਰ ਮੈਂ ਨਹੀਂ ਵਿਖਾਉਣੀ। ਇਸ ਦਾ ਵਿਆਹ ਹੋਇਆ ਸੀ ਜੀ, ਮੁੰਡੇ ਵਾਲੇ ਨੇ ਪੈਸੇ ਲਾਏ ਸੀ ਤੇ ਇੱਥੇ ਆਈ ਸੀ। ਹਾਂਜੀ, ਇੱਥੇ ਆ ਕੇ ਹੋਰ ਬੁਆਏਫ੍ਰੈਂਡ ਸੀ, ਇਹ ਲਾਲ ਪੱਗ ਵਾਲਾ ਤੁਸੀਂ ਦੇਖ ਸਕਦੇ ਆ ਉਸ ਨਾਲ। ਤੇ ਇਸ ਦੇ ਬੁਆਏਫ੍ਰੈਂਡ ਦਾ ਭਰਾ ਯਾਰ ਦੋਸਤ ਇੱਕ ਚੈਨਲ ਤੇ ਆ ਕੇ ਕਹਿ ਚੁੱਕਾ ਆ ਵੀ ਮੇਰਾ ਯਾਰ ਦੋਸਤ ਗੁਆਚਿਆ ਹੋਇਆ। ਉਸਨੇ ਨਿਆਗਰਾ ਫਾਲ ਤੇ ਛਾਲ ਮਾਰਤੀ, ਕਿਉਂਕਿ ਉਸਨੂੰ ਜਦੋਂ ਪਤਾ ਲੱਗਾ ਵੀ ਪਵਨਪ੍ਰੀਤ ਦਾ ਕਿਤੇ ਹੋਰ ਵਿਆਹ ਹੋਇਆ, ਉਹ ਸਟ੍ਰੈਸ 'ਚ ਆ ਗਿਆ ਤੇ ਉਹ ਮਰ ਗਿਆ ਸੀ। ਹਾਂਜੀ, ਹੁਣ ਦੋ ਪਹਿਲੂ ਆ ਇਸ ਸਟੋਰੀ ਦੇ। ਇੱਕ ਜਿਹੜਾ ਇਹਦਾ ਘਰ ਵਾਲਾ ਜਸਪ੍ਰੀਤ ਸਿੰਘ ਇੰਡੀਆ ਆ, ਉਹਨਾਂ ਤੇ ਇਲਜ਼ਾਮ ਲੱਗਦਾ ਆ ਵੀ ਉਹਨਾਂ ਨੇ ਮਰਵਾਈ ਆ। ਤੇ ਇੱਕ ਇਹ ਜਿਹੜਾ ਧਰਮਵੀਰ ਆ ਮੁੰਡਾ, ਇਹ ਜਿਹੜਾ ਕਿਹਾ ਗਿਆ ਵੀ ਗੁਆਚਿਆ ਆ ਤੇ ਕੁੜੀ ਦੀ ਮੰਮੀ ਕਹਿੰਦੀ ਗੁਆਚਿਆ ਨਹੀਂ ਆ, ਉਹਨੇ ਸਾਡੀ ਕੁੜੀ ਮਾਰੀ ਆ। ਤੇ ਪੁਲਿਸ ਕੀ ਕਹਿ ਰਹੀ ਆ? ਪੁਲਿਸ ਕਹਿੰਦੀ ਜੀ ਸਾਡੇ ਕੋਲ ਵੀਡੀਓ ਆ ਜਿਸ 'ਚ ਜਿਹੜਾ ਕਾਤਲ ਸੀ ਉਹ ਸਾਈਕਲ ਤੇ ਜਾਂਦਾ ਆ, ਸਾਈਕਲ ਤੇ ਆਉਂਦਾ ਆ, ਤੇ ਪੁਲਿਸ ਨੂੰ ਅਜੇ ਇਕੱਲਾ ਸਾਈਕਲ ਹੀ ਲੱਭਾ ਆ। ਤੇ ਪੁਲਿਸ ਕਹਿੰਦੀ ਇਹ ਵੀ ਸ਼ਾਇਦ ਚੋਰੀ ਦਾ ਆ, ਜਿਹਦਾ ਸਾਈਕਲ ਆ ਲੈ ਜਾਓ, ਕਾਤਲ ਦਾ ਅਜੇ ਸਾਨੂੰ ਕੋਈ ਪਤਾ ਨਹੀਂ। ਤੇ ਹੁਣ ਇਸ ਸਟੋਰੀ ਬਾਰੇ ਤੁਸੀਂ ਕੀ ਸੋਚਦੇ ਆ? ਫਿਰ ਤੋਂ ਦੁਬਾਰਾ ਦੱਸਦੇ ਆ, ਕੁੜੀ ਦੇ ਪੈਸੇ ਲਾਏ ਸੀ ਜਸਪ੍ਰੀਤ ਸਿੰਘ ਨੇ, 2019 'ਚ ਆਈ ਸੀ ਤੇ ਇੱਥੇ ਆ ਕੇ ਇਸ ਨੂੰ ਹੋਰ ਮੁੰਡੇ ਨਾਲ ਪਿਆਰ ਹੋ ਗਿਆ, ਧਰਮਾ ਜੋ ਵੀ ਇਸਦਾ ਨਾਂ ਆ। ਤੇ ਧਰਮੇ ਦਾ ਭਰਾ ਨੇ ਪਹਿਲਾਂ ਇੱਕ ਚੈਨਲ ਦੇ ਅੱਗੇ ਕਿਹਾ ਆ ਵੀ ਮੇਰਾ ਭਰਾ ਗੁਆਚਾ ਆ, ਜਦੋਂ ਉਸਨੂੰ ਪਤਾ ਲੱਗਾ ਪਵਨਪ੍ਰੀਤ ਪਿੱਛੇ ਵਿਆਹੀ ਉਹ ਆ ਤੇ ਦੋਵੇਂ ਇਕੱਠੇ ਰਹਿੰਦੇ ਸੀ ਜੋ ਵੀ ਧਰਮੇ ਨੇ ਨਿਆਗਰਾ ਫਾਲ 'ਚ ਛਾਲ ਮਾਰਤੀ ਉਹ ਮਰ ਗਿਆ। ਤੇ ਕੁੜੀ ਦੀ ਮਾਂ ਕਹਿੰਦੀ ਧਰਮਾ ਜਿੰਦਾ ਆ, ਉਸਨੇ ਪੰਪ ਤੇ ਆ ਕੇ ਮੇਰੀ ਕੁੜੀ ਮਾਰੀ ਆ। ਤੇ ਦੋ ਧਿਰਾਂ ਤੇ ਸ਼ੱਕ ਜਾ ਰਿਹਾ, ਇੱਕ ਜਿਹੜਾ ਇੰਡੀਆ 'ਚ ਜਸਪ੍ਰੀਤ ਸਿੰਘ ਉਹਨਾਂ ਤੇ ਸ਼ੱਕ ਆ ਤੇ ਇੱਕ ਜਿਹੜਾ ਧਰਮਾ ਆ ਉਸ ਤੇ ਸ਼ੱਕ ਆ। ਹੁਣ ਪਤਾ ਨਹੀਂ ਧਰਮਾ ਜਿੰਦਾ ਆ ਜਾਂ ਨਿਆਗਰਾ ਫਾਲ 'ਚ ਛਾਲ ਮਾਰ ਕੇ ਮਰ ਗਿਆ ਸੀ। ਸੋ ਤੁਸੀਂ ਕੀ ਸੋਚਦੇ ਆ? ਸੋ ਮੇਨ ਇੱਥੋਂ ਇਹੀ ਨਿਕਲਿਆ ਜੀ, ਕੁੜੀ ਮੁੰਡੇ ਵਾਲੇ ਦੇ ਪੈਸੇ ਲਵਾ ਕੇ ਆਈ ਸੀ, ਇੱਥੇ ਕਿਸੇ ਹੋਰ ਨਾਲ ਪਿਆਰ ਪੈ ਗਿਆ ਸੀਗਾ ਜਿੱਦਾਂ ਕਿ ਕਰਦੀਆਂ ਮੋਸਟਲੀ। ਇਹ ਆ ਸਟੋਰੀ। ਤੇ ਹੁਣ ਤੁਸੀਂ ਕਮੈਂਟਾਂ ਦੱਸਿਓ ਤੁਸੀਂ ਕੀ ਸੋਚਦੇ ਆ, ਤੇ ਮੈਂ ਫੋਟੋਆਂ ਨਹੀਂ ਦਿਖਾਉਣੀਆਂ। ਸ਼ੁਕਰੀਆ।